ਸ਼ੰਭੂ ਬਾਰਡਰ ਤੇ ਜ਼ਬਰਦਸਤ ਹੰਗਾਮਾ ਹੋਇਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਇਲਜ਼ਾਮ ਲਗਾਇਆ ਗਿਆ ਕਿ ਸ਼ੰਭੂ ਬਾਰਡਰ ਦੀ ਸਟੇਜ ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ। ਸਥਾਨਕ ਲੋਕਾਂ ਦੇ ਨਾਂ ਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ, ਜੋ ਸਰਵਣ ਸਿੰਘ ਪੰਧੇਰ ਇਲਜ਼ਾਮ ਲਗਾ ਰਹੇ ਨੇ। ਉਹਨਾਂ ਨੇ ਕਿਹਾ ਕਿ ਬੀਜੇਪੀ ਵਾਲੀ ਕਹਿੰਦੇ ਸਨ ਕਿ 2 ਜੂਨ ਤੋਂ ਬਾਅਦ ਦੇਖ ਲਵਾਂਗੇ। ਸਿੰਘੂ ਬਾਰਡਰ ਤੇ ਵੀ ਅਜਿਹਾ ਹਮਲਾ ਕਰਨ ਦੀ ਕੋਸ਼ਿਸ਼ ਹੋਈ ਸੀ। ਬੀਜੇਪੀ ਦੇ ਹਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ। ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਬੀਜੇਪੀ ਦੇ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਪੰਜਾਬ ਦੇ ਕਿਸਾਨ ਮਜ਼ਦੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ, ਹਰਿਆਣਾ ਦੇ ਕਿਸਾਨਾਂ ਦਾ ਸਾਨੂੰ ਪੂਰਾ ਸਾਥ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਹਰਿਆਣਾ ਦੇ ਕਿਸਾਨਾਂ ਦਾ ਸਾਨੂੰ ਪੂਰਾ ਸਾਥ ਹੈ, ਪੁਆਧ ਦੇ ਕਿਸਾਨਾਂ ਤੋਂ ਵੱਡਾ ਸਾਥ ਲਗਾਤਾਰ ਮਿਲ ਰਿਹਾ ਹੈ। ਬੀਜੇਪੀ ਕਿਸਾਨ ਮੋਰਚੇ ਦੇ ਖਿਲਾਫ ਸਾਜਿਸ਼ ਕਰ ਰਹੀ ਹੈ, ਇਹ ਵੱਡੇ ਇਲਜ਼ਾਮ ਜੋ ਕਿ ਕਿਸਾਨ ਜਥੇਬੰਦੀਆਂ ਨੂੰ ਲਗਾਏ ਗਏ ਨੇ। ਆ ਪੁਲਿਸ FIR ਦਰਜ ਕਰੇ, ਮੋਰਚੇ ਲਈ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਇਹ ਵੀ ਮੰਗ ਕੀਤੀ ਗਈ ਹੈ। ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਦਰਅਸਲ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ। ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਇਲਜ਼ਾਮ ਲਗਾਇਆ ਗਿਆ। ਉਹਨਾਂ ਦਾ ਕਹਿਣਾ ਕਿ ਸ਼ੰਭੂ ਬਾਰਡਰ ਦੀ ਸਟੇਜ ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ। ਸਥਾਨਕ ਲੋਕਾਂ ਦੇ ਨਾਂ ਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ। ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਬੀਜੇਪੀ ਵਾਲੇ ਕਹਿੰਦੇ ਸਨ ਕਿ 2 ਜੂਨ ਤੋਂ ਬਾਅਦ ਦੇਖ ਲਵਾਂਗੇ। ਸਿੰਘੂ ਬਾਰਡਰ ਤੇ ਵੀ ਅਜਿਹਾ ਹਮਲਾ ਕਰਨ ਦੀ ਕੋਸ਼ਿਸ਼ ਹੋਈ ਸੀ। ਦਰਅਸਲ ਸ਼ੰਭੂ ਬਾਰਡਰ ਤੇ ਲਗਾਤਾਰ ਜੋ ਕਿ ਪਿਛਲੇ ਕਈ ਮਹੀਨਿਆਂ ਤੋਂ ਕਿਸਾਨਾਂ ਦੇ ਵੱਲੋਂ ਮੋਰਚਾ ਲਗਾਇਆ ਗਿਆ, ਕਿਸਾਨੀ ਮੰਗਾਂ ਨੂੰ ਲੈ ਕੇ ਦਰਅਸਲ ਇਹ ਅੰਦੋਲਨ ਕੀਤਾ ਜਾ ਰਿਹਾ। ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖੀਆਂ ਜਾ ਰਹੀਆਂ ਨੇ ਤੇ ਇਸੇ ਮੋਰਚੇ ਨਾਲ ਸ਼ੰਭੂ ਬਾਰਡਰ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਜ਼ਬਰਦਸਤ ਹੰਗਾਮਾ ਹੋਇਆ। ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੋ ਇਸ ਮੋਰਚੇ ਦੀ ਲਗਾਤਾਰ ਅਗਵਾਈ ਕਰ ਰਹੇ, ਉਹਨਾਂ ਦੇ ਵੱਲੋਂ ਵੱਡਾ ਇਲਜ਼ਾਮ ਲਗਾਇਆ ਗਿਆ ਕਿ ਸ਼ੰਭੂ ਬਾਰਡਰ ਦੀ ਸਟੇਜ ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ। ਸਥਾਨਕ ਲੋਕਾਂ ਦੇ ਨਾਂ ਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ, ਜੋ ਇਲਜ਼ਾਮ ਨੇ ਸਰਵਣ ਸਿੰਘ ਪੰਧੇਰ ਦੇ। ਲਗਭਗ 13 ਫਰਵਰੀ ਤੋਂ ਪਹਿਲੋਂ 6 ਦਿਨ ਸਰਕਾਰ ਨੇ ਕੰਧਾਂ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ। ਅਸੀਂ ਉਦੋਂ ਤੋਂ ਕਹਿ ਰਹੇ ਹਾਂ ਵੀ ਰਾਹ ਖੋਲ੍ਹੇ ਜਾਣ, ਇਹਦੇ ਨਾਲ ਪੰਜਾਬ ਦਾ ਅਰਥਚਾਰਾ, ਪੰਜਾਬ ਦੇ ਵਪਾਰੀ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ। ਔਰ ਜਿਵੇਂ ਤੁਹਾਨੂੰ ਪਤਾ ਸੀ, ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ, ਔਰ ਉਹ ਸੱਚ ਸਾਬਤ ਹੋਇਆ। ਬੇਸ਼ੱਕ ਅੱਜ ਜੂਨ ਹੀ ਚੱਲ ਰਿਹਾ, ਭਾਜਪਾ ਦੇ ਗੁੰਡੇ, ਭਾਜਪਾ ਦੇ ਸਮਰਥਕ, ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ
ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ 'ਤੇ ਸ਼ੰਭੂ ਸਟੇਜ 'ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ। ਤਾਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਭਾਜਪਾ ਪਸੰਦ ਆ ਵੀ ਜੇ ਇਹ ਪੰਜਾਬ 'ਚ ਆ ਕੇ ਇਹ ਮੰਦਰਾਂ ਅਤੇ ਗੁਰਦੁਆਰਿਆਂ ਦੇ ਨਾਂ 'ਤੇ ਭਿੜਨਗੇ ਤੁਹਾਨੂੰ, ਇਹ ਜਾਤਾਂ ਦੇ ਨਾਂ 'ਤੇ ਲੜਾਉਣਗੇ, ਔਰ ਕਿਉਂਕਿ ਇਹ ਇੰਡੀਆ ਲੈਵਲ 'ਤੇ ਹਾਰ ਗਏ ਹੈਗੇ ਆ, ਪੰਜਾਬ 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ, ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ। ਲਗਭਗ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਇੱਥੇ ਕਿ ਜ਼ਬਰਦਸਤ ਹੰਗਾਮਾ ਹੋਇਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਸ ਦੇ ਵਿੱਚ ਵਾਲੇ ਵੱਡਾ ਇਲਜ਼ਾਮ ਲਗਾਇਆ ਗਿਆ ਕਿ ਸ਼ੰਭੂ ਬਾਰਡਰ ਦੀ ਸਟੇਜ 'ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ। ਉਹਨਾਂ ਨੇ ਸਿੱਧੇ ਤੌਰ 'ਤੇ ਇਲਜ਼ਾਮ ਲਗਾਏ ਨੇ ਕਿ ਸਥਾਨਕ ਲੋਕਾਂ ਦੇ ਨਾਂ 'ਤੇ ਬੀਜੇਪੀ ਅਤੇ ਮਾਈਨਿੰਗ ਮਾਫੀਆ ਨੇ ਇਹ ਗੁੰਡਾਗਰਦੀ ਕੀਤੀ ਹੈ। ਬੀਜੇਪੀ ਵਾਲੇ ਕਹਿੰਦੇ ਸਨ 2 ਜੂਨ ਤੋਂ ਬਾਅਦ ਦੇਖ ਲਵਾਂਗੇ। ਸਿੰਘੂ ਬਾਰਡਰ 'ਤੇ ਵੀ ਅਜਿਹਾ ਹਮਲਾ ਕਰਨ ਦੀ ਕੋਸ਼ਿਸ਼ ਹੋਈ ਸੀ, ਉੱਥੇ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਹਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ। ਪੰਜਾਬ ਦੇ ਕਿਸਾਨ ਮਜ਼ਦੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ, ਇਹ ਵੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਅਪੀਲ ਕੀਤੀ ਗਈ ਹੈ। ਇਸੇ ਖਬਰ 'ਤੇ ਹੋਰ ਜ਼ਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਰਜੀਤ ਪੰਨੂ ਜੁੜ ਚੁੱਕੇ ਨੇ। ਕੀ ਕੋਈ ਜਾਣਕਾਰੀ ਅਮਰਜੀਤ, ਫਿਲਹਾਲ ਦੀ ਤਾਜ਼ਾ ਸਥਿਤੀ ਕੀ ਹੈ ਜਾਣਨਾ ਚਾਹਾਂਗੇ। ਸਰ ਪਤਾ ਕੀ ਅੱਜ ਜਿਹੜੀ ਸਵੇਰੇ ਸਟੇਜ ਚੱਲ ਰਹੀ ਹੈਗੀ ਸੀ, ਕੁਝ ਲੋਕ ਆਏ ਸੀਗੇ ਤੇ ਉਹਨਾਂ ਨੇ ਆ ਕੇ ਸਟੇਜ ਦੇ ਉੱਪਰ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਤੇ ਜਿਹੜੇ ਕਿਸਾਨ ਹੈ ਕਿਸਾਨਾਂ ਨੇ ਫਿਰ ਉਹਨਾਂ ਨੂੰ ਉੱਥੋਂ ਜਾਣ ਵਾਸਤੇ ਮਜਬੂਰ ਕਰ ਦਿੱਤਾ। ਕਿਹੜੀਆਂ ਕਿਸਾਨਾਂ ਦਾ ਕਹਿਣਾ ਹੈਗਾ ਵੀ ਜਦੋਂ ਤੱਕ ਸਾਨੂੰ ਸਾਡਾ ਜਿਹੜਾ ਹੱਕੀ ਮੰਗਾਂ ਨਹੀਂ ਮਿਲਦੀਆਂ ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ, ਠੀਕ ਹੈ। ਹੁਣ ਕਿਸਾਨ ਵੱਡੀ ਗਿਣਤੀ ਵਿੱਚ ਇਕੱਠੇ ਹੋ ਰਹੇ ਹਨ। ਅਮਰ ਜੀ, ਜਿਵੇਂ ਕਿ ਸਿੱਧੇ ਤੌਰ 'ਤੇ ਜੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੀ ਅਸੀਂ ਬਿਆਨ ਸੁਣਿਆ, ਉਹ ਸਿੱਧੇ ਤੌਰ 'ਤੇ ਕਹਿ ਰਹੇ ਕਿ ਸਥਾਨਕ ਲੋਕਾਂ ਦੇ ਨਾਂ 'ਤੇ ਬੀਜੇਪੀ ਅਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ, ਇਸ ਨੂੰ ਲੈ ਕੇ ਕੀ ਜਾਣਕਾਰੀ ਹੈ? ਕਿਹੜੇ ਉਹ ਲੋਕ ਸਨ, ਕੀ ਕਿਸਾਨਾਂ ਦੇ ਵੱਲੋਂ ਉਹਨਾਂ ਦੀ ਪਹਿਚਾਣ ਕੀਤੀ ਗਈ ਹੈ ਕਿ ਸਥਾਨਕ ਲੋਕ ਸਨ ਜਾਂ ਕਿਸ ਤਰੀਕੇ ਦੇ ਨਾਲ ਉੱਥੇ ਹੰਗਾਮਾ ਹੋਇਆ? ਸਰ ਇਹ ਤਾਂ ਹੁਣ ਜਾਂ ਕਿਸਾਨਾਂ ਨਾਲ ਗੱਲਬਾਤ ਕਰਕੇ ਪਤਾ ਲੱਗੂਗਾ ਹੈਗਾ ਵੀ ਕੌਣ ਲੋਕ ਸੀਗੇ, ਤਾਂ ਜਦੋਂ ਸਥਿਤੀ ਕਲੀਅਰ ਹੋ ਜੂਗੀ 1-2 ਦਿਨ ਦੇ ਤੱਕ ਦੇ ਵਿੱਚ, ਤਾਂ ਫਿਰ ਕਿਸਾਨਾਂ ਤੋਂ ਪਤਾ ਲੱਗੂਗਾ ਵੀ ਹਾਂ ਵੀ ਕਿਹੜੇ ਲੋਕ ਸੀਗੇ। ਜੇ ਅਜੇ ਤੱਕ ਇਹਨਾਂ ਦੀ ਕਿਸੇ ਦੀ ਪਹਿਚਾਣ ਤਾਂ ਹੈ ਨਹੀਂ ਵੀ ਕੌਣ ਸੀਗੇ, ਕੌਣ ਬੀਜੇਪੀ ਵਾਲੇ ਸੀਗੇ ਜਾਂ ਕੌਣ ਸੀਗੇ। ਸਰ ਠੀਕ ਹੈ ਅਮਰਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਵੀ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਜ਼ਬਰਦਸਤ ਹੰਗਾਮਾ ਹੁੰਦਾ ਹੈ, ਇਸ ਹੰਗਾਮੇ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਖੁਦ ਸਾਹਮਣੇ ਆਉਂਦੇ ਨੇ, ਉਹਨਾਂ ਦੇ ਵੱਲੋਂ ਵੱਡਾ ਇਲਜ਼ਾਮ ਲਗਾ ਦਿੱਤਾ ਗਿਆ ਬੀਜੇਪੀ ਨਿਸ਼ਾਨੇ 'ਤੇ। ਉਹਨਾਂ ਨੇ ਲਿਆ ਇੱਥੋਂ ਤੱਕ ਕਹਿ ਦਿੱਤਾ ਕਿ ਸਥਾਨਕ ਲੋਕਾਂ ਦੇ ਨਾਮ 'ਤੇ ਬੀਜੇਪੀ ਅਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ। ਬੀਜੇਪੀ ਵਾਲੇ ਕਹਿੰਦੇ ਸਨ ਕਿ 2 ਜੂਨ ਤੋਂ ਬਾਅਦ ਦੇਖ ਲਵਾਂਗੇ, ਸਿੰਘੂ ਬਾਰਡਰ 'ਤੇ ਵੀ ਅਜਿਹਾ ਹਮਲਾ ਕਰਨ ਦੀ ਕੋਸ਼ਿਸ਼ ਹੋਈ ਸੀ। ਹਾਲਾਂਕਿ ਇਸ 'ਤੇ ਹੁਣ ਬੀਜੇਪੀ ਦਾ ਪੱਖ ਹੋਣਾ ਵੀ ਬਾਕੀ ਹੈ, ਉਹਨਾਂ ਦਾ ਪੱਖ ਜਾਣਨਾ ਵੀ ਜ਼ਰੂਰੀ ਹੈ ਕਿ ਇਹਨਾਂ ਇਲਜ਼ਾਮਾਂ 'ਤੇ ਆਖਿਰਕਾਰ ਬੀਜੇਪੀ ਦਾ ਕੀ ਕਹਿਣਾ। ਫਿਲਹਾਲ ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ ਕਿ ਆਖਿਰ ਜੇਕਰ ਸਥਾਨਕ ਲੋਕ ਸਨ ਤਾਂ ਕੌਣ ਸਥਾਨਕ ਲੋਕ ਸਨ, ਕਿਉਂ ਉੱਥੇ ਆਏ, ਜੋ ਹੰਗਾਮਾ ਕਰਨ ਦੇ ਜਿਹੜੇ ਕਿ ਇਲਜ਼ਾਮ ਲਗਾਏ ਜਾ ਰਹੇ ਨੇ, ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ, ਇਹ ਇਲਜ਼ਾਮ ਲਗਾਏ ਰਹੇ ਨੇ, ਆਖਿਰਕਾਰ ਉਹਨਾਂ ਇਲਜ਼ਾਮਾਂ ਨੂੰ ਲੈ ਕੇ ਪੁਲਿਸ ਦਾ ਪੱਖ ਹੀ ਸਾਹਮਣੇ ਆਉਂਦਾ, ਕਿਸ ਤਰੀਕੇ ਦੇ ਨਾਲ ਜਾਂਚ ਨੂੰ ਅੱਗੇ ਵਧਾਇਆ ਜਾਂਦਾ, ਇਹ ਫਿਲਹਾਲ ਤਮਾਮ ਕਈ ਤਰ੍ਹਾਂ ਦੇ ਸਵਾਲ ਨੇ। ਪਰ ਫਿਲਹਾਲ ਜੋ ਤਸਵੀਰਾਂ ਮੌਕੇ ਤੋਂ ਸਾਹਮਣੇ ਆਈਆਂ ਨੇ ਤੁਹਾਨੂੰ ਉਹ ਵੀ ਵਿਖਾ ਰਹੇ ਹਾਂ, ਅਤੇ ਇਸ ਦੇ ਵਿਚਾਲੇ ਜੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੋ ਕਿ ਲਗਾਤਾਰ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ ਸਮੇਂ ਸਮੇਂ 'ਤੇ, ਆਪਣੀ ਰਣਨੀਤੀ ਵੀ ਜਿਹੜੀ ਕਿ ਮੀਡੀਆ ਦੇ ਮੁਖਾਤਬ ਹੁੰਦਿਆਂ ਹੋਏ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਅੰਦੋਲਨ ਨੂੰ ਅੱਗੇ ਵਧਾਇਆ ਜਾਵੇਗਾ, ਤਾਂ ਉਹਨਾਂ ਦੇ ਵੱਲੋਂ ਹੀ ਦਰਅਸਲ ਇਹ ਵੱਡਾ ਇਲਜ਼ਾਮ ਲਗਾ ਦਿੱਤਾ ਗਿਆ ਕਿ ਸ਼ੰਭੂ ਬਾਰਡਰ ਦੀ ਸਟੇਜ 'ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ, ਸਥਾਨਕ ਲੋਕਾਂ ਦੇ ਨਾਮ 'ਤੇ ਬੀਜੇਪੀ ਅਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ। ਸਿੱਧੇ ਤੌਰ 'ਤੇ ਉਹ ਇਲਜ਼ਾਮ ਲਗਾ ਰਹੇ ਨੇ
ਬੀਜੇਪੀ ਤੇ ਮਾਈਨਿੰਗ ਮਾਫੀਆ ਤੇ। ਬੀਜੇਪੀ ਵਾਲੇ ਕਹਿੰਦੇ ਸਨ 2 ਜੂਨ ਤੋਂ ਬਾਅਦ ਦੇਖ ਲਵਾਂਗੇ। ਉਹਨਾਂ ਬਿਆਨਾਂ ਦਾ ਵੀ ਜਿਹੜਾ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਹਵਾਲਾ ਦਿੱਤਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਪੁਲਿਸ FIR ਦਰਜ ਕਰੇ, ਮੋਰਚੇ ਲਈ ਸੁਰੱਖਿਆ ਮੁਹੱਈਆ ਕਰਾਈ ਜਾਵੇ। ਇਹ ਵੀ ਮੰਗ ਕੀਤੀ ਗਈ ਹੈ। ਬੀਜੇਪੀ ਕਿਸਾਨ ਮੋਰਚੇ ਦੇ ਖਿਲਾਫ ਸਾਜ਼ਿਸ਼ਾਂ ਕਰ ਰਹੀ ਹੈ। ਪੁਆਧ ਦੇ ਕਿਸਾਨਾਂ ਤੋਂ ਵੱਡਾ ਸਾਥ ਲਗਾਤਾਰ ਮਿਲ ਰਿਹਾ। ਹਰਿਆਣਾ ਦੇ ਕਿਸਾਨਾਂ ਨੂੰ ਸਾਨੂੰ ਪੂਰਾ ਸਾਥ ਹੈ। ਪੰਜਾਬ ਦੇ ਕਿਸਾਨ ਮਜ਼ਦੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ। ਇਹ ਵੀ ਕਿਸਾਨਾਂ ਨੂੰ ਜਿਹੜੀ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਅਪੀਲ ਕੀਤੀ ਗਈ ਹੈ। ਦਰਅਸਲ ਜੇਕਰ ਸ਼ੰਭੂ ਮੋਰਚੇ ਦੀ ਗੱਲ ਕੀਤੀ ਜਾਵੇ ਤਾਂ ਦਰਸ਼ਕਾਂ ਨੂੰ ਵੀ ਯਾਦ ਹੋਵੇਗਾ ਕਿ ਸ਼ੰਭੂ ਬਾਰਡਰ ਤੇ ਜਿਸ ਤਰੀਕੇ ਦੇ ਨਾਲ ਇਹ ਮੋਰਚੇ ਦੀ ਸ਼ੁਰੂਆਤ ਹੁੰਦੀ ਹੈ, ਇਹ ਕਿਸਾਨਾਂ ਨੂੰ ਰੋਕਣ ਵਾਸਤੇ ਹਰਿਆਣਾ ਸਰਕਾਰ ਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਵੇਂ ਪੂਰੀ ਜਿਹੜੀ ਕਿ ਕਿਲਾਬੰਦੀ ਕੀਤੀ ਜਾਂਦੀ ਹੈ ਹਾਈਵੇ ਤੇ, ਉਸ ਤੋਂ ਬਾਅਦ ਲਗਾਤਾਰ ਮੋਰਚਾ ਚੋਣਾਂ ਦੇ ਵਿਚਾਲੇ ਵੀ ਜਾਰੀ ਰਹਿੰਦਾ ਹੈ। ਇਸ ਦੇ ਵਿਚਾਲੇ ਜੋ ਕਿ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਤਸਵੀਰਾਂ ਵਿਖਾ ਰਹੇ ਸ਼ੰਭੂ ਬਾਰਡਰ ਦੀਆਂ ਕਿ ਕਿਵੇਂ ਆਪਸ ਦੇ ਵਿੱਚ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਹੈ, ਆਪਸ ਦੇ ਵਿੱਚ ਜਿਹੜਾ ਕਿ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ। ਦਰਅਸਲ ਸ਼ੰਭੂ ਬਾਰਡਰ ਤੇ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਇਲਜ਼ਾਮ ਲਗਾਇਆ ਗਿਆ ਕਿ ਸਥਾਨਕ ਲੋਕਾਂ ਦੇ ਨਾਮ ਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਇਹ ਗੁੰਡਾਗਰਦੀ ਕੀਤੀ ਹੈ ਤੇ ਇਸ ਦੇ ਵਿਚਾਲੇ ਪੁਲਿਸ FIR ਦਰਜ ਕਰੇ, ਮੋਰਚੇ ਲਈ ਸੁਰੱਖਿਆ ਮੁਹੱਈਆ ਕਰਾਈ ਜਾਵੇ। ਇਹ ਵੀ ਜਿਹੜੀ ਕਿ ਪੁਲਿਸ ਦੇ ਅੱਗੇ ਮੰਗ ਰੱਖੀ ਗਈ ਹੈ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ। ਸਾਡੇ ਨਾਲ ਬੀਜੇਪੀ ਆਗੂ ਹਰਜੀਤ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਨਿਊਜ਼ 18 ਪੰਜਾਬ ਤੇ। ਗਰੇਵਾਲ ਸਾਹਿਬ, ਸ਼ੰਭੂ ਬਾਰਡਰ ਤੋਂ ਜਿਹੜੀਆਂ ਤਸਵੀਰਾਂ ਹੰਗਾਮੇ ਦੀਆਂ ਸਾਹਮਣੇ ਆਈਆਂ ਨੇ ਤੇ ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਵੱਡਾ ਇਲਜ਼ਾਮ ਲਗਾ ਦਿੱਤਾ। ਉਹਨਾਂ ਨੇ ਕਿਹਾ ਕਿ ਸਥਾਨਕ ਲੋਕਾਂ ਦੇ ਨਾਂ ਤੇ ਬੀਜੇਪੀ ਤੇ ਮਾਈਨਿੰਗ ਮਾਫੀਆ ਨੇ ਗੁੰਡਾਗਰਦੀ ਕੀਤੀ ਹੈ। ਪਹਿਲੀ ਗੱਲ ਤਾਂ ਜੀ, ਪੰਧੇਰ ਸਾਹਿਬ ਨੂੰ ਝੂਠ ਬੋਲਣ ਦੀ ਆਦਤ ਆ, ਔਰ ਉਹ ਕਦੇ ਕਹਿੰਦੇ ਆ ਮੀਡੀਆ ਦੇ ਖਿਲਾਫ਼ ਬੋਲਦੇ ਆ। ਤੁਸੀਂ ਦੇਖਿਆ ਕੱਲ ਦੀ ਪ੍ਰੈਸ ਕਾਨਫਰੰਸ 'ਚ ਕਿ ਮੋਦੀ ਜੀ ਦੀ ਗੱਡੀ 'ਤੇ ਜੁੱਤੀ ਫੈਂਕੀ ਆ ਅਤੇ ਉਹ ਮੀਡੀਆ ਨੇ ਦਿਖਾਈ ਨਹੀਂ, ਗੋਦੀ ਮੀਡੀਆ। ਇਹ ਦੱਸੋ ਕੀ ਗੱਲ ਆ, ਪ੍ਰਧਾਨ ਮੰਤਰੀ ਨੂੰ ਇੰਨਾ ਅਪਮਾਨ, ਉਹਨਾਂ ਨੂੰ ਪਤਾ ਹੀ ਕਹਿੰਦੇ ਕੀ ਬੋਲਣਾ, ਬੀਜੇਪੀ ਨੇ ਉਹਦੇ ਕੋਲੋਂ ਕੀ ਲੈਣਾ, ਸਾਨੂੰ ਉਹਦੇ ਕੋਲੋਂ ਕੀ ਖਤਰਾ, ਨਾ ਸਾਨੂੰ ਹਰਾ ਸਕਦਾ, ਸਾਡਾ ਵੋਟ ਵੋਟ ਬੈਂਕ ਇੱਥੇ ਵਧਿਆ ਪੰਜਾਬ 'ਚ, ਲਾ ਲਿਆ ਜ਼ੋਰ ਜਿਹੜਾ ਲਾਉਣਾ, ਇੱਦਾਂ ਝੂਠ ਬੋਲ ਕੇ ਲਗਾ ਲੈਣਾ। ਇਸ ਲਈ ਇਹ ਝੂਠ ਬੋਲਦੇ ਆ, ਬੀਜੇਪੀ ਦਾ ਇਹਦਾ ਕੋਈ ਤਾਲੁਕ ਨਹੀਂ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ। ਮੈਂ ਕਹਿੰਦਾ ਹੁੰਦਾ ਸੀ ਨਾ ਕਿ ਇਹ ਇਲੈਕਸ਼ਨਾਂ ਵੀ ਲੜਨਗੀਆਂ, ਇਹਨਾਂ ਦੀ ਜ਼ਮਾਨਤਾਂ ਜ਼ਬਤ ਵੀ ਹੋਣਗੀਆਂ ਹੋਣੀਆਂ। ਮੈਂ ਹੁਣ ਕਹਿੰਦਾ ਕਿ ਇਹਨਾਂ ਨੂੰ ਲੋਕਾਂ ਨੇ ਕੁੱਟਿਆ ਕਰਨਾ, ਇਹਨਾਂ ਨੂੰ ਭਜਾ ਦੇਣਾ, ਇਹ ਕੋਈ ਕਿਸਾਨ ਆਗੂ ਨਹੀਂ ਹੈਗੇ, ਇਹਨਾਂ ਨੇ ਆਪਣਾ ਧੰਦਾ ਬਣਾਇਆ ਹੋਇਆ ਕਿਸਾਨ ਦੇ ਨਾਂ ਤੇ। ਕਿਸਾਨ ਤਾਂ ਬਹੁਤ ਪਵਿੱਤਰ ਰਾਮ, ਕਿਸਾਨ ਕਦੇ ਕਿਸੇ ਨੂੰ ਪਰੇਸ਼ਾਨ ਹੀ ਨਹੀਂ ਕਰਦਾ, ਇਹ ਝੂਠ ਬੋਲਦੇ ਆ ਸਾਰਾ। ਔਰ ਮੈਂ ਸਮਝਦਾ ਇਹਨਾਂ ਨੂੰ ਰਸਤੇ ਖਾਲੀ ਕਰਨੇ ਚਾਹੀਦੇ, ਪੰਜਾਬ ਦਾ ਸੱਤਿਆਨਾਸ਼ ਕਰਤਾ। ਪੰਜਾਬ ਦੇ ਲੋਕ ਸਮਝਦੇ ਆ ਸਾਰਾ ਕੁਛ, ਇੱਥੋਂ ਇਨਵੈਸਟਮੈਂਟ ਜਾ ਰਹੀਆਂ ਨੇ, ਇੱਥੋਂ ਹੌਜ਼ਰੀ ਇੰਡਸਟਰੀ ਚੱਲੀ ਗਈ, ਇਹਨਾਂ ਦੀ ਵਜ੍ਹਾ ਕਰਕੇ ਸਭ ਹੋ ਰਿਹਾ।
ਗਰੇਵਾਲ ਸਾਹਿਬ, ਪੰਦੇਰ ਸਾਹਿਬ ਪੁਰਾਣੇ ਉਸ ਬਿਆਨ ਦਾ ਹਵਾਲਾ ਦੇ ਰਹੇ ਨੇ ਕਿ ਬੀਜੇਪੀ ਵਾਲੇ ਕਹਿੰਦੇ ਸਨ ਕਿ 2 ਜੂਨ ਤੋਂ ਬਾਅਦ ਦੇਖ ਲਵਾਂਗੇ। ਅਸੀਂ ਕੁਛ 2 ਜੂਨ ਤੋਂ ਬਾਅਦ ਇਹਨੂੰ ਕੀ ਦੇਖਣਾ ਜੀ, ਇਹ ਤਾਂ ਝੂਠ ਬੋਲੀ ਜਾਂਦਾ, ਇਹਨੇ ਲੋਕਾਂ ਤੋਂ ਕੁੱਟ ਖਾ ਲੈਣੀ ਆ ਸਾਡੇ ਪੁਲਿਸ, ਅਸੀਂ ਕੁਛ ਨੀ ਕਹਿੰਦੇ ਇਹਨੂੰ। ਇਹਨੂੰ ਕਾਂਗਰਸ ਦਾ ਕਹਿੰਦੇ ਭਾਈ ਤੂੰ ਬੈਠਾ ਰਹਿ, ਹੁਣ ਤੇਰਾ ਆਪੇ ਲੋਕਾਂ ਨੇ ਇਲਾਜ ਕਰਨਾ, ਇਹ ਝੂਠ ਚਾਹ ਕੇ ਚੱਲਣਾ ਨੀ ਹੈ, ਇਹ ਬੀਜੇਪੀ ਨਾਲ ਪੰਗਾ ਕੀ ਲਊਗਾ। ਅਸੀਂ ਦੁਨੀਆਂ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ, ਜੇ ਸਾਡੇ ਵਰਕਰ ਚਾਹੁੰਦੇ ਹੋਣ ਤਾਂ 2 ਮਿੰਟ ਲੱਗਦੇ, ਇਹ ਤਾਂ ਜਾਣ ਕੇ ਪੰਜਾਬ ਦੇ ਹਾਲਾਤ ਵਿਗਾੜਨਾ ਚਾਹੁੰਦੇ। ਅਸੀਂ ਪੰਜਾਬ ਦੇ ਹਾਲਾਤ ਵਿਗੜਨ ਨੀ ਦੇਣੇ ਕੁਛ ਵੀ ਹੋ ਜੇ, ਅਸੀਂ ਇਹਦੀ ਪ੍ਰੋਵੋਕੇਸ਼ਨ ਚ ਨੀ ਆਉਣਾ, ਪ੍ਰੋਵੋਕ ਹੋ ਕੇ ਇਹਨੂੰ ਕੁਛ ਨੀ ਕਹਿਣਾ। ਇਹ ਕਾਮਰੇਡ ਹੈਗਾ, ਇਹ ਤਾਂ ਵਿਚਾਰਧਾਰਕ ਲੜਾਈ ਹੈ ਸਾਡੇ ਨਾਲ, ਇਸ ਕਰਕੇ ਅਸੀਂ ਇਹਨੂੰ ਕੁਛ ਕੋਈ ਗਿਰਤੀ ਕਿਸਾਨ ਯੂਨੀਅਨ ਨੀ ਜਿੱਥੇ ਇਹਨੇ ਮੰਗ ਰੱਖੀ ਹੈ ਕਿ ਕਿਸਾਨਾਂ ਦੀ ਦਿਹਾੜੀ ਮਜ਼ਦੂਰਾਂ ਦੀ ਦਿਹਾੜੀ ਵਧਾ ਦੇ, ਕਿਤੇ ਕੁਛ ਨੀ ਰੱਖਦੇ, ਝੂਠ ਬੋਲਦੇ ਰਹਿੰਦੇ ਆ। ਗਰੇਵਾਲ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਝੂਠ ਬੋਲ ਰਹੇ ਨੇ, ਪਰ ਇਸ ਦੇ ਵਿਚਾਲੇ ਜਾਂਚ ਦੀ ਮੰਗ ਕਰਦੇ ਹੋ ਕਿ ਪਤਾ ਤਾਂ ਆਖਿਰਕਾਰ ਲੱਗੇ ਨਾ ਕਿ ਜੇਕਰ ਹੰਗਾਮਾ ਹੋਇਆ, ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ, ਤੇ ਆਖਿਰਕਾਰ ਉਹ ਲੋਕ ਹੈ ਕੌਣ ਸਨ? ਰੇਵਿਓ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆ, ਇੰਨੇ ਦਿਨਾਂ ਦੇ ਇਹਨਾਂ ਨੂੰ ਕਹੀ ਜਾਂਦੇ ਆ ਕਿ ਤੁਸੀਂ ਉੱਠ ਜਾਓ, ਅਸੀਂ ਬਹੁਤ ਤੰਗ ਆ, ਵਪਾਰੀਆਂ ਦੇ ਵਪਾਰ ਖਤਮ ਹੋ ਗਏ, ਉਹਨਾਂ ਨੂੰ ਆਉਣ ਜਾਣ ਦੀ ਪ੍ਰੋਬਲਮ ਹੈਗੀ ਆ, ਅੱਗੇ ਬਾਰਿਸ਼ਾਂ ਹੋ ਜਾਣੀਆਂ ਨੇ, ਉਹਨਾਂ ਨੂੰ ਆਉਣ ਜਾਣ ਲਈ ਜਿੱਥੇ 2 ਕਿਲੋਮੀਟਰ ਦਾ ਪੈਂਦਾ ਸੀ ਜੇ ਜਾਣਾ ਹੋਵੇ, ਉੱਥੇ ਉਹਨਾਂ ਨੂੰ 20 ਤੋਂ 30 ਕਿਲੋਮੀਟਰ ਚੱਲ ਕੇ ਜਾਣਾ ਪੈਂਦਾ। ਹੁਣ ਤੁਹਾਡੇ ਕਹਿਣ ਦਾ ਭਾਵ ਹੈ ਕਿ ਆਮ ਲੋਕ, ਸਥਾਨਕ ਲੋਕ ਸਨ ਜਿਹੜੇ ਕਿ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ? ਸਥਾਨਕ ਲੋਕ ਵੀ ਨੇ ਜਿਹਨਾਂ ਨੂੰ ਮੁਸ਼ਕਲ ਆ, ਦੱਸ ਪੈਣਗੇ ਨੇ, ਬੰਦੇ ਹੀ ਨੇ, ਹਰ ਗੱਲ ਝੂਠ ਬੋਲਣਾ, ਹਰ ਗੱਲ ਝੂਠ ਬੋਲਣਾ, ਏਦਾਂ ਥੋੜ੍ਹਾ। ਗਰੇਵਾਲ ਸਾਹਿਬ, ਸਰਵਨ ਸਿੰਘ ਪੰਧੇਰ ਨੇ ਨਾਲ ਇਹ ਵੀ ਕਿਹਾ ਹੈ ਕਿ ਬੀਜੇਪੀ ਕਿਸਾਨ ਮੋਰਚੇ ਦੇ ਖਿਲਾਫ ਇਹ ਸਾਜ਼ਿਸ਼ਾਂ ਕਰ ਰਹੀ ਹੈ। ਕੋਈ ਕਿਸਾਨ ਮੋਰਚਾ ਨਹੀਂ ਹੈ, ਇਹ ਪਹਿਲੀ ਗੱਲ ਤੇ ਸਮਝ ਲਓ, ਜੇ ਕਿਸਾਨ ਤਾਂ ਆਪਦੇ ਖੇਤਾਂ 'ਚ ਆ, ਉਹ ਤਾਂ ਆਪਦੇ ਕੰਮ 'ਚ ਲੱਗਿਆ ਹੋਇਆ, ਉਹ ਕੋਈ ਐਡਾ ਬੈਠੇ ਆ, ਉਹ ਨਹੀਂ ਇਹਨਾਂ ਚੱਕਰਾਂ 'ਚ ਆਉਂਦੇ। ਇਹ ਤਾਂ ਐਵੇਂ ਇਹਨਾਂ ਨੇ ਬਹਾਨਾ ਬਣਾਇਆ ਹੋਇਆ, ਸੂਰਜ ਤਾਂ ਕੋਈ ਰੌਲਾ ਹੀ ਨਹੀਂ ਹੈ, ਕਿਸਾਨ ਖੁਸ਼ ਆ, ਉਹਦੀ ਪੈਦਾਵਾਰ ਦੀਆਂ ਕੀਮਤਾਂ ਵੱਧ ਗਈਆਂ, MSP 1400 ਦੇ ਦਿੱਤੀ, ਇਹ ਕਿਸੇ ਚੀਜ਼ ਨਾਲ ਵੀ ਖੁਸ਼ ਨਹੀਂ। ਇਹ ਕਹਿੰਦੇ ਆ ਕਿ ਸਰਕਾਰ ਹੀ ਸਾਡੇ ਤੋਂ ਪੁੱਛ ਕੇ ਚਲਾਉਣੀ ਚਾਹੀਦੀ ਹੈ, ਸਰਕਾਰ ਦੇ ਹਿਸਾਬ ਨਾਲ ਨਹੀਂ ਚੱਲੇਗੀ। ਪਰ ਨਾਲ ਹੀ ਪੰਧੇਰ ਸਾਹਿਬ ਨੇ ਅਪੀਲ ਵੀ ਕਰ ਦਿੱਤੀ ਹੈ। ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ, ਕਿਉਂਕਿ ਸਰਵਨ ਸਿੰਘ ਪੰਧੇਰ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਜਿਹੜੇ ਕਿ ਕਿਸਾਨ ਮਜ਼ਦੂਰ ਨੇ ਮੋਰਚੇ ਦੇ ਵਿੱਚ ਪਹੁੰਚਣ, ਮੋਰਚੇ ਦੇ ਵਿੱਚ ਸ਼ਾਮਲ ਹੋਣ, ਇਸ ਦੇ ਵਿਚਾਲੇ, ਹਾਲਾਂਕਿ ਬੀਜੇਪੀ ਨੂੰ ਸਿੱਧੇ ਤੌਰ 'ਤੇ ਇਹਨਾਂ ਇਲਜ਼ਾਮਾਂ ਨੂੰ ਰੱਦ ਕੀਤਾ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਸਥਾਨਕ ਲੋਕ ਨੇ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ, ਜਿਹਨਾਂ ਨੂੰ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਮੋਰਚੇ, ਇਸ ਅੰਦੋਲਨ ਦੇ ਕਾਰਨ, ਇਸ ਕਰਕੇ ਬੀਜੇਪੀ ਦਾ ਇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਸਿੱਧੇ ਤੌਰ 'ਤੇ ਸਰਵਨ ਸਿੰਘ ਪੰਧੇਰ ਦੇ ਇਲਜ਼ਾਮਾਂ ਨੂੰ ਬੀਜੇਪੀ ਵੱਲੋਂ ਰੱਦ ਕੀਤਾ ਗਿਆ।